ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਕਾਫੀ ਠੰਡ ਹੋਈ ਪਈ ਹੈ ਖਾਸ ਕਰਕੇ ਨਾਰਥ ਈਸਟ ਦੇ ਵਿੱਚ, ਬਟ ਇਟਸ ਨਾਟ ਐਜ਼ ਬੈਡ ਐਜ਼ ਆਇਓਵਾ ਜਿੱਥੇ ਪਿਛਲੇ ਹਫਤੇ ਉਹਨਾਂ ਦੀ ਵੋਟਿੰਗ ਦੇ ਦਿਨ -20 ਡਿਗਰੀ ਫੈਰਨਹਾਈਟ ਦਾ ਟੈਂਪਰੇਚਰ ਸੀਗਾ। Iowa, fast forward to New Hampshire, ਜਿੱਥੇ ਕੱਲ ਅਗਲੀ ਪ੍ਰਾਇਮਰੀ ਰੇਸ ਹੋਣ ਜਾ ਰਹੀ ਹੈ ਐਂਡ ਨਿਊ ਹੈਂਪਸ਼ਾਇਰ ਦੇ ਵਿੱਚ ਕਾਕਸਿਸ ਨਹੀਂ ਪ੍ਰਾਇਮਰੀਜ਼ ਹੋ ਰਹੇ ਹੈ, ਸੋ ਇਟ ਵਿਲ ਬੀ ਟ੍ਰੈਡੀਸ਼ਨਲ ਜਿੱਦਾਂ ਅਸੀਂ ਬੈਲਟ ਪਾ ਕੇ ਵੋਟ ਕਾਸਟ ਕਰਦੇ ਹਾਂ। ਇਹ ਜੋ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀ ਹੈ, ਇਹ ਤੋਂ ਪਹਿਲੇ ਕੱਲ ਦੇ ਦਿਨ ਸੰਡੇ ਨੂੰ ਇੱਕ ਬਹੁਤ ਵੱਡੀ ਅਨਾਊਂਸਮੈਂਟ ਕੀਤੀ ਗਈ। I'm sure ਤੁਸੀਂ ਇਹ ਅਨਾਊਂਸਮੈਂਟ ਸੁਣੀ ਹੋਣੀ ਹੈ। ਅਗਰ ਕੋਈ ਵੀ ਤੁਸੀਂ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਯੂਨਾਈਟਿਡ ਸਟੇਟਸ ਦਾ ਆਉਣ ਵਾਲਾ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਫੋਲੋ ਕਰ ਰਹੇ ਹੋ, then you must have heard that Ron DeSantis of Florida has officially suspended his campaign. ਉਹਨਾਂ ਨੇ ਆਪਣੀ ਰੇਸ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਲਈ within the Republican Party officially ਖਤਮ ਕਰਤੀ ਹੈ, admitting that ਇਹਨਾਂ ਦੀ ਕੈਂਪੇਨ ਦੇ ਵਿੱਚ ਕੋਈ path to victory ਨਹੀਂ ਸੀਗਾ, ਕਿ ਕੋਈ ਜ਼ਰੀਆ ਨਹੀਂ ਸੀਗਾ ਜਿਸ ਤਰ੍ਹਾਂ ਇਹ ਨੋਮੀਨੇਸ਼ਨ ਜਿੱਤ ਪਾਣ, ਐਂਡ ਇਸ ਕਰਕੇ ਕੈਂਪੇਨ ਨੂੰ ਸਸਪੈਂਡ ਕੀਤਾ ਗਿਆ। ਇੰਟਰਸਟਿੰਗਲੀ ਇਨਫ ਰੌਨ ਡਿਸੈਂਟਿਸ ਨੇ ਆਪਣੀ ਕੈਂਪੇਨ ਸਸਪੈਂਡ ਕਰਨ ਦੇ ਮਿੰਟੋਂ ਬਾਅਦ ਹੀ ਆਪਣੇ ਪ੍ਰਾਇਮਰੀ ਅਪੋਨੈਂਟ ਰਾਈਵਲ ਨੂੰ, ਪੋਲੀਟੀਕਲ ਐਨਮੀ ਨੂੰ ਇੰਡੋਰਸ ਕੀਤਾ। ਯੈਸ, ਮਿਨਟਸ ਆਫਟਰ ਜੋ ਰੈਜ਼ਿਗਨੇਸ਼ਨ ਸੀਗੀ ਉਸ ਤੋਂ ਬਾਅਦ ਰੌਨ ਡਿਸੈਂਟਿਸ ਨੇ ਕਿਹਾ ਐਂਡ ਆਈ ਇੰਡੋਰਸ ਡੋਨਲਡ ਟਰੰਪ। ਸੋ ਕੀ ਹੋਇਆ ਰੌਨ ਡਿਸੈਂਟਿਸ ਦੀ ਕੈਂਪੇਨ ਦੇ ਵਿੱਚ? ਆਈ ਮੀਨ ਜਦੋਂ ਇਹ ਪਹਿਲੇ ਕੈਂਡੀਡੇਟ ਬਣੇ ਸੀ ਓਵਰ ਈਅਰ ਅਗੋ, ਰੌਨ ਡਿਸੈਂਟਿਸ ਦੇ ਜੋ ਪੋਲਿੰਗ ਨੰਬਰ ਸੀਗੇ ਕੰਪੈਰੇਟਿਵਲੀ ਉਸ ਟਾਈਮ ਬਰਾਕ ਓਬਾਮਾ, ਰੋਨਾਲਡ ਰੇਗਨ ਤੋਂ ਵੀ ਜ਼ਿਆਦਾ ਵਧੀਆ ਪੋਲਿੰਗ ਨੰਬਰ ਸੀਗੇ ਰੌਨ ਡਿਸੈਂਟਿਸ ਤੇ। ਆਈ ਮੀਨ ਸਾਰਿਆਂ ਨੂੰ ਲੱਗਦਾ ਸੀ ਕਿ ਇਹ ਬੰਦਾ ਤਾਂ ਪੱਕੇ ਤੌਰ ਤੇ ਨੋਮੀਨੇਸ਼ਨ ਲਊਗਾ, ਬਿਕੋਜ਼ ਸਾਰੀ ਜੋ ਰਿਪਬਲਿਕਨ ਪਾਰਟੀ ਹੈ, ਪੂਰਾ ਮੁਲਕ ਦੁਖੀ ਹੈ ਡੋਨਲਡ ਟਰੰਪ ਤੋਂ। ਐਂਡ ਅੱਜ ਦੀ ਡੇਟ ਦੇ ਵਿੱਚ ਲੱਗਦਾ ਹੈ ਕਿ ਉਹ ਇੰਪ੍ਰੈਸ਼ਨ ਕਿੰਨਾ ਗਲਤ ਸੀ। ਆਈ ਮੀਨ ਰੌਨ ਡਿਸੈਂਟਿਸ ਜਿਹਨੂੰ ਲਿਟਰਲੀ ਪੱਕੀ ਪਕਾਈ ਰੋਟੀ ਇੱਕ ਕਿਸਮ ਦੀ ਮਿਲੀ ਸੀ ਇਸ ਨੋਮੀਨੇਸ਼ਨ ਦੇ ਵਿੱਚ, ਉਹਨੇ ਪਤਾ ਨਹੀਂ ਉਸ ਰੋਟੀ ਦਾ ਕੀ ਕੀਤਾ, ਪਰ ਹੀ ਡਿਡਨਟ run a good campaign. I mean ਸਾਰੇ political pundits and experts ਇਸ ਏਰੀਆ ਦੇ ਵਿੱਚ ਅੱਜ ਵੇਖ ਰਹੇ ਹਨ ਕਿ ਕੁਝ ਗਲਤੀਆਂ ਕੀਤੀਆਂ ਗਈਆਂ ਰੌਨ ਡਿਸੈਂਟਿਸ ਅਤੇ ਉਹਦੀ ਕੈਂਪੇਨ ਵੱਲੋਂ, ਕਿ ਇੰਨੇ ਵੱਡੇ ਲੈਵਲ ਦੇ ਵਿੱਚ ਐਂਟਰੀ ਕਰਨ ਤੋਂ ਬਾਅਦ ਕਿ ਇੰਨੀ ਮਾੜੀ ਤਰ੍ਹਾਂ ਐਗਜ਼ਿਟ ਕਰ ਰਿਹਾ ਹੈ ਰੌਨ ਡਿਸੈਂਟਿਸ। ਇਸ ਐਗਜ਼ਿਟ ਤੋਂ ਬਾਅਦ ਲੇਕਿਨ ਹੁਣ ਇਹ ਜੋ ਰੇਸ ਹੈਗੀ ਸਿਰਫ ਇੱਕ 2-person ਰੇਸ ਰਹਿ ਗਈ ਹੈ। ਕੱਲ ਨਿਊ ਹੈਂਪਸ਼ਾਇਰ ਦੇ ਵਿੱਚ ਵੋਟਰਸ ਚੁਣਨਗੇ ਰਿਪਬਲਿਕਨ ਨੋਮੀਨੇਸ਼ਨ ਲਈ ਨਿੱਕੀ ਹੇਲੀ ਜਾਂ ਡੋਨਲਡ ਟਰੰਪ ਦੇ ਵਿੱਚ। ਇੱਕ ਕਿਸਮ ਦੇ ਲਈ ਤਾਂ ਇਹ ਨਿੱਕੀ ਹੇਲੀ ਲਈ ਇੱਕ ਤੁਸੀਂ ਕਹਿ ਲਓ ਡ੍ਰੀਮ ਕਮ ਟਰੂ ਹੈ। ਕਿੰਨੀ ਦੇਰ ਤੋਂ ਹੇਲੀ ਅਤੇ ਉਹਦੀ ਕੋਅਲਿਸ਼ਨ ਸਪੋਰਟਰਸ, ਜਿਹਦੇ ਵਿੱਚ ਕੋਕ ਬ੍ਰਦਰਸ ਵੀ ਇਨਕਲੂਡਡ ਹਨ, ਜੋ ਕਿ ਇਸ ਮੁਲਕ ਦੇ ਸਭ ਤੋਂ ਅਮੀਰ ਲੋਕਾਂ ਵਿੱਚੋਂ ਗਿਣੇ ਜਾਂਦੇ, ਉਹਨਾਂ ਦਾ ਸੁਪਰ ਪੈਕ ਨਿੱਕੀ ਹੇਲੀ ਨੂੰ ਇੰਡੋਰਸ ਕਰ ਚੁੱਕਿਆ ਹੈ। ਇਹ ਸਾਰੇ ਸਪੋਰਟਰਸ ਚਾਹੁੰਦੇ ਸੀ ਕਿ ਇਸ ਕੰਟੈਸਟ ਦੇ ਵਿੱਚ ਸਿਰਫ ਤਾਂ ਸਿਰਫ ਨਿੱਕੀ ਹੇਲੀ ਔਰ ਡੋਨਲਡ ਟਰੰਪ ਹੋਣ, ਬਿਕੋਜ਼ ਦੈਟ ਮੀਨਸ ਕਿ ਜੋ ਬਾਕੀ ਦੇ ਰਿਪਬਲਿਕਨ ਕੈਂਡੀਡੇਟ ਸੀਗੇ ਉਹ ਵੋਟਾਂ ਨਹੀਂ ਖਿੱਚ ਰਹੇ ਨਿੱਕੀ ਹੇਲੀ ਤੋਂ। ਤੇ ਹੁਣ ਜਦੋਂ ਕੋਈ ਨਹੀਂ ਹੋਰ ਰਹਿ ਗਿਆ, ਖਾਸ ਕਰਕੇ ਰੌਨ ਡਿਸੈਂਟਿਸ ਦੀ ਡਿਪਾਰਚਰ ਤੋਂ ਬਾਅਦ, ਕਿ ਨਿੱਕੀ ਹੇਲੀ ਕਿੰਨੇ ਹੁਣ ਜ਼ਿਆਦਾ ਵੋਟਰਸ ਨੂੰ ਆਪਣੇ ਵੱਲ ਖਿੱਚ ਸਕਦੀ ਹੈ। ਇਨਫੈਕਟ ਹਰ ਕੈਂਪੇਨ ਅਨਾਊਂਸਡ ਕਿ ਕੱਲ ਰੌਨ ਡਿਸੈਂਟਿਸ ਦੀ ਅਨਾਊਂਸਮੈਂਟ ਤੋਂ ਬਾਅਦ ਤੇ ਅੱਜ ਸਵੇਰ ਤੱਕ almost $500,000 was raised by the Nikki Haley campaign, ਕਿ ਕੁਝ ਘੰਟਿਆਂ ਦੇ ਵਿੱਚ ਹੀ ਡੋਨੇਸ਼ਨਸ ਦਾ ਕਿੰਨਾ ਵੱਡਾ ਇੰਪੈਕਟ ਵੇਖਿਆ। ਸੋ ਨਿੱਕੀ ਹੇਲੀ ਦੀ ਕੈਂਪੇਨ ਅਸੂਮ ਕਰਦੀ ਹੈ ਕਿ ਨਿਊ ਹੈਂਪਸ਼ਾਇਰ ਦੇ ਵਿੱਚ ਵੀ ਇਹਨੂੰ ਇਸ ਚੀਜ਼ ਦਾ ਫਾਇਦਾ ਹੋਏਗਾ। ਬਟ going one-on-one against Donald Trump means ਕਿ ਡੋਨਲਡ ਟਰੰਪ ਦੀ ਪੂਰੀ ਤੁਸੀਂ ਕਹਿ ਲਓ wrath, ਪੂਰਾ ਗੁੱਸਾ, ਪੂਰੇ ਫੋਕਸ ਹੁਣ ਨਿੱਕੀ ਹੇਲੀ ਉੱਤੇ ਹੈਗਾ। ਸਮ ਆਫ ਥੀਜ਼ ਅਟੈਕਸ ਆਰ ਰੇਸਿਸਟ। ਨਿੱਕੀ ਹੇਲੀ ਨੂੰ ਨਿੱਕੀ ਦੀ ਥਾਂ ਤੇ ਨਿਮਰਤਾ, ਉਹਦਾ ਪੂਰਾ ਨਾਮ ਬੁਲਾਣਾ, ਨਾ that there's anything wrong with that, ਬਟ ਇਹੋ ਜਿਹੀ ਤਰੀਕਿਆਂ ਦੇ ਨਾਲ ਡੋਨਲਡ ਟਰੰਪ ਹੁਣ ਨਿੱਕੀ ਹੇਲੀ ਉੱਤੇ ਆਪਣਾ ਪੂਰਾ ਅਟੈਕ ਫੋਕਸ ਲਾ ਰਿਹਾ ਹੈ। ਐਂਡ ਹੇਲੀ ਦਾ ਰਿਸਪੌਂਸ ਖਾਸ ਕਰਕੇ ਰੌਨ ਡਿਸੈਂਟਿਸ ਦੀ ਇਸ ਐਗਜ਼ਿਟ ਤੋਂ
may the best woman win. In fact, Nikki Haley, New Hampshire Governor Chris Sununu ਦੇ ਨਾਲ campaigning ਕਰ ਰਹੀ ਹਨ. Of course, Chris Sununu has endorsed her ਕੁਝ ਚਿਰ ਪਹਿਲੇ ਉਹਨਾਂ ਨੇ ਕਿਹਾ ਕਿ Nikki Haley ਨੂੰ ਇਹ nomination ਦਿੱਤੀ ਜਾਣੀ ਚਾਹੀਦੀ ਹੈ. She is the best candidate. And on top of that, Governor Chris Sununu, New Hampshire ਦੇ governor ਦੇ brother ਜੋ ਕਿ ਇੱਕ state senator ਹਨ, ਉਹਨਾਂ ਨੇ ਅੱਜ New Hampshire ਦੀ ਸਭ ਤੋਂ ਵੱਡੀ online publication ਦੇ ਵਿੱਚ ਇੱਕ op-ed print ਕੀਤਾ. And the title of the article was Donald Trump is a loser. ਇਹ ਕੋਈ derogatory remark ਨਹੀਂ ਸੀਗਾ ਕਿ ਅਸੀਂ ਕਿਸੇ ਨੂੰ ਬੇਵਕੂਫ ਕਹਿ ਰਹੇ ਹਾਂ. He meant literally. And ਉਸ article ਦੇ ਵਿੱਚ ਇਸ state senator ਨੇ ਨਿਊ ਹੈਂਪਸ਼ਾਇਰ ਤੋਂ, ਜੋ ਕਿ ਗਵਰਨਰ ਦਾ ਭਾਈ ਵੀ ਹੈਗਾ, ਉਹਨੇ 2018 ਤੋਂ ਲੈ ਕੇ 2022 ਤੱਕ ਲਿਸਟ ਕੀਤਾ ਕਿ ਕਿਸ ਤਰ੍ਹਾਂ ਡੋਨਲਡ ਟਰੰਪ ਦੇ ਨਾਲ ਜੁੜੇ ਹੋਏ ਕੈਂਡੀਡੇਟਸ ਅਤੇ ਡੋਨਲਡ ਟਰੰਪ ਬਾਰ-ਬਾਰ ਇਲੈਕਸ਼ਨਸ ਹਾਰੇ ਹਨ. It wasn't a policy disagreement, it was just all of the losses. And ਇਸੇ ਕਰਕੇ ਉਸ ਆਰਟੀਕਲ ਦਾ ਟਾਈਟਲ ਸੀਗਾ ਡੋਨਲਡ ਟਰੰਪ ਇਜ਼ ਅ ਲੂਜ਼ਰ. ਬਟ ਅਗਰ ਅਸੀਂ ਪੋਲਿੰਗ ਵੱਲ ਵੇਖਦੇ ਹਾਂ, ਨਿਊ ਹੈਂਪਸ਼ਾਇਰ ਦੇ ਵਿੱਚ ਇਸ ਵੇਲੇ ਕਾਫੀ ਵੱਡੇ ਪੋਲਸ, ਭਾਵੇਂ ਉਹ ਮੌਨਮਿਥ ਹੋਏ ਭਾਵੇਂ CNN, ਸਾਨੂੰ ਦੱਸਦੇ ਹੈ ਕਿ ਕਿਸ ਤਰ੍ਹਾਂ ਡੋਨਲਡ ਟਰੰਪ ਦੀ ਲਗਭਗ ਪੋਲਿੰਗ 53% ਦੇ ਅਰਾਊਂਡ ਹੈਗੀ ਵਰਸਸ ਹੇਲੀ 36%. ਅਗਰ ਤੁਸੀਂ ਅਗਲੀ ਸਲਾਈਡ ਵਿੱਚ ਵੇਖੋ, ਇਹ ਪੋਲਸ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨਵੰਬਰ ਤੋਂ ਵਧੇ ਹਨ. ਟਰੰਪ ਦੀ ਸਪੋਰਟ ਵੀ ਵਧੀ ਹੈ, ਬਟ ਲੁੱਕ ਐਟ ਹੇਲੀਜ਼ ਨੰਬਰਸ. ਜੋ ਦੂਜੇ ਵਾਲਾ ਹਿੱਸਾ ਹੈ ਡੋਨਲਡ ਟਰੰਪ ਦੇ ਨੰਬਰਸ ਤੋਂ ਥੱਲੇ, ਜੋ ਪਿੰਕ ਲਾਈਨ ਹੈਗੀ ਉਹ ਨਵੰਬਰ ਦੀ ਸਪੋਰਟਿੰਗ ਪੋਲਿੰਗ ਹੈ. ਜੋ ਡਾਰਕ ਬਰਾਊਨ ਲਾਈਨ ਹੈਗੀ ਉਹ ਜਨਵਰੀ, ਇਸ ਮਹੀਨੇ ਦੀ ਪੋਲਿੰਗ ਹੈ. ਨਿੱਕੀ ਹੇਲੀ ਨੇ ਆਪ ਦੇ ਨੰਬਰਸ ਨਿਊ ਹੈਂਪਸ਼ਾਇਰ ਦੇ ਵਿੱਚ 2 ਮਹੀਨਿਆਂ ਦੇ ਵਿੱਚ ਡਬਲ ਕੀਤੇ ਹਨ. She's doubled her support. And ਸਾਨੂੰ ਪਤਾ ਹੈ ਕਿ ਨਿਊ ਹੈਂਪਸ਼ਾਇਰ ਜੋ ਕਿ ਇੱਕ ਇੰਡੀਪੈਂਡੈਂਟ ਮਾਈਂਡਡ ਸਟੇਟ ਹੈਗੀ, I mean ਉਹਨਾਂ ਦਾ ਸਟੇਟ ਮੋਟੋ ਜੋ ਕਿ ਲਾਇਸੈਂਸ ਪਲੇਟਸ ਤੇ ਵੀ ਲਿਖਿਆ ਹੁੰਦਾ ਹੈ, literally says live or die. ਕਿ ਇਹ ਸਟੇਟ ਬਹੁਤ ਹੀ ਖੁੱਲੀ ਸੋਚ ਦੀ ਸਟੇਟ ਹੈ. ਉੱਥੇ ਦੇ ਰਹਿਣ ਵਾਲੇ ਕੰਜ਼ਰਵੇਟਿਵਸ ਵੀ ਬੜੇ ਵੱਖਰੇ ਤੌਰ ਤੇ ਸੋਚਦੇ ਹਨ. If you look at the numbers of the people ਜੋ ਕਿ ਰਜਿਸਟਰਡ ਵੋਟਰਸ ਹਨ, ਨਿਊ ਹੈਂਪਸ਼ਾਇਰ ਦੇ ਵਿੱਚ 40% ਇੰਡੀਪੈਂਡੈਂਟ ਰਜਿਸਟਰਡ ਵੋਟਰਸ ਹਨ ਵਰਸਸ ਸਿਰਫ 30% ਰਿਪਬਲਿਕਨ ਰਜਿਸਟਰਡ ਵੋਟਰਸ. ਨਿੱਕੀ ਹੇਲੀ ਦੀ ਕੈਂਪੇਨ ਜ਼ਰੂਰ ਇਹੀ ਉਮੀਦ ਰੱਖ ਰਹੀ ਹੈ ਕਿ ਇੰਡੀਪੈਂਡੈਂਟਸ ਐਂਡ ਈਵਨ ਸਮ ਡੈਮੋਕ੍ਰੈਟਸ ਇਸ ਪ੍ਰਾਇਮਰੀ ਦੇ ਵਿੱਚ ਆ ਕੇ ਨਿੱਕੀ ਹੇਲੀ ਨੂੰ ਜਿਤਾਉਣ ਅਤੇ ਟਰੰਪ ਨੂੰ ਹਰਾਉਣ. ਬਿਕਾਜ਼ ਵਾਂਸ ਅਗੇਨ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀ ਇੱਕ ਓਪਨ ਪ੍ਰਾਇਮਰੀ ਹੈ. ਭਾਵੇਂ ਤੁਸੀਂ ਕਿਸੇ ਵੀ ਪਾਰਟੀ ਦੇ ਨਾਲ ਰਜਿਸਟਰਡ ਹੋ, ਤੁਸੀਂ ਜਾ ਕੇ ਇਸ ਪ੍ਰਾਇਮਰੀ ਦੇ ਵਿੱਚ ਆਪਣੀ ਵੋਟ ਪਾ ਸਕਦੇ ਹੋ. ਐਂਡ ਸ਼ੋਰਲੀ ਨਿੱਕੀ ਹੇਲੀ ਅਤੇ ਉਹਨਾਂ ਦੀ ਕੈਂਪੇਨ ਇਹ ਐਕਸਪੈਕਟ ਕਰ ਰਹੀ ਹੈ ਕਿ ਇੰਡੀਪੈਂਡੈਂਟ ਅਤੇ ਡੈਮੋਕ੍ਰੈਟਿਕ ਵੋਟਰਸ ਆ ਕੇ ਨਿੱਕੀ ਹੇਲੀ ਲਈ ਵੋਟ ਕਰਨ. ਬਟ ਅਲਟੀਮੇਟਲੀ ਸਾਰਿਆਂ ਨੂੰ ਲੱਗਦਾ ਹੈ ਕਿ ਇਹ ਜੋ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਦੀ ਪ੍ਰਾਇਮਰੀ ਰੇਸ ਹੈਗੀ ਸ਼ਾਇਦ ਕੱਲ੍ਹ ਹੀ ਖਤਮ ਹੋ ਜਾਏ, ਕਿ ਸਾਨੂੰ ਸੁਪਰ ਟਿਊਜ਼ਡੇ ਜਾਂ ਬਾਕੀ ਸਟੇਟਸ ਤੱਕ ਪਹੁੰਚਣ ਦਾ ਮੌਕਾ ਵੀ ਨਾ ਮਿਲੇ, ਬਿਕਾਜ਼ ਡੋਨਲਡ ਟਰੰਪ ਇੰਨੇ ਵੱਡੇ ਮਾਰਜਨ ਦੇ ਨਾਲ ਕੱਲ੍ਹ ਜਿੱਤੇਗਾ ਕਿ ਨਿੱਕੀ ਹੇਲੀ ਡ੍ਰੌਪ ਆਊਟ ਹੋ ਜਾਏਗੀ ਰੇਸ ਤੋਂ. ਐਂਡ ਇਟ ਸੀਮਸ ਦੈਟ ਵਨਸ ਅਗੇਨ ਅਮਰੀਕਾ ਇੱਕ ਬਾਈਡਨ ਵਰਸਸ ਟਰੰਪ ਕੈਂਪੇਨ ਕੰਟੈਸਟ ਲਈ ਤਿਆਰੀ ਕਰ ਰਿਹਾ ਹੈ. ਐਂਡ ਆਨੈਸਟਲੀ ਕਾਫੀ ਲੋਕੀ ਇਸ ਚੀਜ਼ ਤੋਂ ਤੁਸੀਂ ਕਹਿ ਲਓ ਨਾ ਕਿ ਸਿਰਫ ਦੁਖੀ ਹਨ ਬਟ ਹੈਰਾਨ ਹਨ ਕਿ ਹਲੇ ਵੀ ਇਹ ਦੋ ਇੰਡੀਵਿਜੂਅਲਸ ਲੱਗੇ ਹੋਏ ਹੈ ਕਿ ਸਾਨੂੰ ਇੱਕ ਵਾਰੀ ਫਿਰ ਇਨ ਦੋਨਾਂ ਨੂੰ ਇੱਕ ਪ੍ਰੈਜ਼ੀਡੈਂਸ਼ੀਅਲ ਕੰਟੈਸਟ ਦੇ ਵਿੱਚ ਵੇਖਣਾ ਪਏਗਾ. ਆਈ ਮੀਨ ਭਾਵੇਂ ਤੁਸੀਂ ਉਮਰ ਦਾ ਫੈਕਟਰ ਲਾ ਲਓ, ਭਾਵੇਂ ਤੁਸੀਂ ਜਨਰਲ ਡਿਸਸੈਟਿਸਫੈਕਸ਼ਨ, ਇਮੀਗ੍ਰੇਸ਼ਨ, ਇਕਾਨਮੀ, ਡੋਮੈਸਟਿਕ ਇਸ਼ੂਜ਼, ਅਬੋਰਸ਼ਨ, ਗਨ ਰਾਈਟਸ, ਕਿੰਨੀ ਲੰਬੀ ਲਿਸਟ ਹੈਗੀ. ਐਂਡ ਮੁਲਕ ਅਤੇ ਇਸ ਮੁਲਕ ਦੇ ਵੋਟਰਸ ਇਟ ਸੀਮਸ ਦੋਨੋਂ ਕੈਂਡੀਡੇਟਸ ਤੋਂ ਪਰੇਸ਼ਾਨ ਹਨ ਐਂਡ ਸਿਰਫ ਤਾਂ ਸਿਰਫ ਉਸ ਕੈਂਡੀਡੇਟ ਨੂੰ ਸਪੋਰਟ ਕਰਦੇ ਆ ਜੋ ਕਿ ਉਹਨਾਂ ਦੀ ਪਾਰਟੀ ਦੇ ਨਾਲ ਜੁੜਿਆ ਹੋਇਆ, ਨਾ ਕਿ ਕਿਉਂਕਿ ਉਹਨਾਂ ਨੂੰ ਉਸ ਕੈਂਡੀਡੇਟ ਤੋਂ ਕੋਈ ਖਾਸ ਲਗਾਵ ਹੈ. ਸੋ ਅਗਰ ਇਹ ਰੇਸ ਇਸ ਤਰ੍ਹਾਂ ਵੱਧਦੀ ਹੈ, what kind of environment do you think it will be for the next 8 months, 9 months? ਅਗਰ ਕੱਲ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀ ਦੇ ਵਿੱਚ ਰਿਪਬਲਿਕਨ ਕੈਂਡੀਡੇਟ ਚੁਣਿਆ ਜਾਂਦਾ ਹੈ ਐਜ਼ ਡੋਨਲਡ ਟਰੰਪ, ਦੈਨ ਸਾਨੂੰ ਪਤਾ ਹੈ ਕਿ ਕੱਲ ਤੋਂ ਲੈ ਕੇ ਨਵੰਬਰ
the election date ਤੱਕ ਬਾਈਡਨ ਅਤੇ ਟਰੰਪ ਦੀ ਅਟੈਕਸ ਅਸੀਂ ਬਾਰ-ਬਾਰ ਵੇਖਾਂਗੇ. A lot of them will be influenced by outside forces. A lot of them will be ਅਤੇ disinformation. ਸੋ ਇਨ ਸਾਰੀ ਚੀਜ਼ਾਂ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਇੱਕ ਤੁਸੀਂ ਕਹਿ ਲਓ ਚਿੰਤਾ ਮਹਿਸੂਸ ਕੀਤੀ ਜਾ ਰਹੀ ਹੈ. Polls show that majority of voters do not want to see either of these men on the ballot. But this is how democracy works. ਦੇ ਦੌਰਾਨ ਅਸੀਂ ਡਿਸਕਸ ਕਰਾਂਗੇ ਕਿ ਆਉਣ ਵਾਲੀ ਜੋ ਇਹ ਹੁਣ ਪ੍ਰਾਇਮਰੀ ਰੇਸਿਸ ਕੰਟੈਸਟ ਚੱਲ ਰਹੇ ਹਨ, ਖਾਸ ਕਰਕੇ ਕੱਲ੍ਹ ਨਿਊ ਹੈਂਪਸ਼ਰ ਦੀ ਰੇਸ, ਉਹਦੇ ਵਿੱਚ ਕਿੰਨੇ ਚਾਂਸਿਸ ਹੈਗੇ ਨਿੱਕੀ ਹੇਲੀ ਦੇ ਸਰਵਾਈਵ ਕਰਨ ਦੇ, ਬਿਕਾਜ਼ ਰਾਈਟ ਨਾਓ everything looks to be going in the direction of former President Donald Trump. But in any case, ਅੱਜ ਦੇ ਪ੍ਰੋਗਰਾਮ ਦੇ ਵਿੱਚ ਡਿਸਕਸ਼ਨ ਕਰਨ ਲਈ ਇੱਕ ਵਾਰੀ ਫਿਰ ਸਾਡੇ ਨਾਲ ਸਾਡੇ resident political commentator guest ਦੇ ਤੌਰ ਤੇ ਜੁੜ ਰਹੇ ਹਨ. I'd love to welcome back Harpreet Singh Toor ji. Toor ਸਾਹਿਬ, welcome back. ਸਤਿ ਸ੍ਰੀ ਅਕਾਲ. ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ and shalom. Good to be back. Good to have you, Toor ਸਾਹਿਬ. ਹੁਣ ਤਾਂ ਲਗਾਤਾਰ ਤੁਹਾਡੀ presence ਪ੍ਰੋਗਰਾਮ ਵਿੱਚ ਅਸੀਂ expect ਕਰ ਸਕਦੇ ਹਾਂ, because from here on out it's all 2024 presidential politics. ਖਾਸ ਕਰਕੇ in primary races ਨੂੰ ਲੈ ਕੇ ਜੋ ਲੱਗਦਾ ਹੈ ਕਿ ਸ਼ਾਇਦ ਇੰਨੀ ਜ਼ਿਆਦਾ ਹੋਣਗੀ ਵੀ ਨਹੀਂ ਹੈ with the way things are turning out, ਕਿ ਸ਼ਾਇਦ ਕੱਲ੍ਹ ਹੀ ਇਸ Republican primary ਦਾ decision ਅਸੀਂ ਨਿਊ ਹੈਂਪਸ਼ਰ ਦੇ ਵਿੱਚ ਬੰਦੇ ਹੋਏ ਵੇਖਾਂਗੇ. Toor ਸਾਹਿਬ, before we get to New Hampshire, we have to take a pit stop down south, because out of the south, Governor Desantis announced yesterday ਕਿ ਉਹ ਆਪਣੀ campaign suspend ਕਰ ਰਹੇ ਹਨ and immediately chose to endorse former rival Donald Trump. ਸਭ ਤੋਂ ਪਹਿਲੇ ਤਾਂ ਡਿਸੈਂਟਿਸ ਦੇ ਬਾਰੇ ਕੀ ਵਿਚਾਰ ਹਨ, ਇਸ conclusion ਇਸ campaign ਦੀ overall ਕੀ thoughts ਤੁਹਾਡੇ ਜਿੱਦਾਂ ਜ਼ਹਿਨ 'ਚ ਘੁੰਮ ਰਹੀਆਂ? Well, I'm sorry I messed up a little bit, but that's okay. ਜਿਹੜੀ ਸਾਰਿਆਂ ਤੋਂ ਇੰਟਰਸਟਿੰਗ ਚੀਜ਼ ਆ, DeSantis started being way ahead of Trump at the beginning. Then they were level for quite some time. ठीक है? Then, we came to Iowa and he came in third. Right? No, he came in second. But he was still 30 points behind Trump. He got only one county out of 99. Yeah. And his poll numbers are going down, and it was expected that he's going to withdraw. But ਐਡੀ ਜਲਦੀ withdraw ਕਰੂਗਾ, that is surprise almost to everybody, including me. ਮੈਨੂੰ ਸੀ ਪਈ he's going to go up to South Carolina, Nikki Haley ਦਾ ਜਿਹੜਾ ਹੈਗਾ ਆ, and after that he will probably do it. ਪਰ ਮੈਨੂੰ ਲੱਗਦਾ ਪਈ once he was in South Carolina, before he came back to New Hampshire, he was expecting to at least be number 2 in South Carolina, if not beat Nikki and Trump. ਔਰ ਉੱਥੇ ਗਰਾਊਂਡ ਜਿਹੜੀ ਸੀ ਨਾ, he probably heard ਕਿ ਨਹੀਂ ਭਾਈ, you are going to be the third, not the first, not the second, but the third. So ਆਪਣੀ ਥੋੜੀ ਬਹੁਤ ਜਿਹੜੀ ਇੱਜ਼ਤ ਹੈਗੀ ਆ ਬਚਾਉਣ ਵਾਸਤੇ he decided to go out, and interestingly he has endorsed Trump. ਔਰ ਜਿਹੜੀ ਮਜ਼ੇ ਦੀ ਗੱਲ ਆ ਉਹ ਇਹ ਆ, Ted Cruz was totally against Trump, even during the apni convention de vich he was against Trump. Even during the convention. And now he's all Trump. Or that's for another show. We have to talk about it, why in Republicans they are so afraid of Trump. It is not that they are afraid of Trump. There is a baggage which a lot of them carry, and a Republican made a comment on that. But today we are going to discuss about just the Ron DeSantis, what happened. So from the beginning, when he started, you can look at his face. There was no smile.
And he appeared to be angry and angry and and angrier and angrier. and he doesn't have that like ਇੱਕ personable ਬੰਦੇ ਦੀ ਕੁਆਲਿਟੀ ਹੁੰਦੀ ਹੈ ਨਾ, ਖਾਸ ਕਰਕੇ ਜਦੋਂ ਤੁਸੀਂ ਪੋਲੀਟੀਸ਼ੀਅਨ ਹੁੰਦੇ ਹੋ, ਤੁਸੀਂ ਇੰਨਾ ਲੋਕਾਂ ਦੇ ਨਾਲ ਮਿਲਦੇ ਹੋ ਲਗਾਤਾਰ, ਇੱਕ ਕਨੈਕਸ਼ਨ ਤੁਹਾਡਾ ਇੱਕ ਪਰਸਨੇਬਲ ਔਰਾ ਹੁੰਦੀ ਹੈ, ਉਹ ਨਹੀਂ ਸੀਗੀ। ਐਂਡ ਔਨ ਟਾਪ ਆਫ ਦੈਟ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ, ਲਾਈਕ ਅ ਪੋਲੀਟੀਕਲ ਸਟੈਟਿਸਟੀਸ਼ੀਅਨ ਜੋ ਕਿ ਪੋਲਸ ਵਗੈਰਾ ਨੂੰ ਵੇਖਦੇ ਆ, ਰਾਈਟ, and they agreed with exactly what you said ਕਿ ਜਦੋਂ ਇਹ ਸ਼ੁਰੂ ਹੋਇਆ ਸੀ ਦੀ ਕੈਂਪੇਨ ਪਿਛਲੇ ਤੋਂ ਪਿਛਲੇ ਸਾਲ, right after he won 2022 ਦੇ ਮਿਡ ਟਰਮ ਇਲੈਕਸ਼ਨਸ ਦੇ ਵਿੱਚ, ਫਿਰ ਇਹਨੂੰ ਗਵਰਨਰ ਦੀ ਸੀਟ ਇਹਨੇ ਜਿੱਤੀ ਸੀ ਡਿਸੈਂਟਿਸ ਨੇ, ਉਸ ਤੋਂ ਬਾਅਦ ਇਹਨਾਂ ਮੋਮੈਂਟਮ ਸੀਗਾ। Actually, his poll numbers, they were better than Barack Obama and Ronald Reagan in those days. Like ਲੋਕਾਂ ਨੂੰ ਇੰਨਾ confidence ਸੀਗਾ ਰੌਨ ਡਿਸੈਂਟਿਸ ਦੇ ਵਿੱਚ, he had all of the money, all of the machinery, all of the momentum, ਪੂਰਾ ਤੁਸੀਂ ਕਹਿ ਲਓ ਜੋ ਰਿਪਬਲਿਕਨ ਬੇਸ ਮੈਜੋਰਿਟੀ ਤਿਆਰ ਸੀ ਰੌਨ ਡਿਸੈਂਟਿਸ ਨੂੰ ਸਪੋਰਟ ਕਰਨ ਲਈ। ਐਂਡ ਆਲ ਆਫ ਅ ਸਡਨ ਜਦੋਂ ਉਹਨੂੰ ਉਹਨੇ ਇਹ ਆਪਣੀ ਕੈਂਪੇਨ ਲਾਂਚ ਕੀਤੀ, ਹੀ ਫੰਬਲਡ ਸੋ ਬੈਡ, ਇਟ ਵਾਜ਼ ਲਾਈਕ ਸਾਰਾ ਕੁਝ ਉਹਦੇ ਲਈ ਪੱਕੀ ਪਕਾਈ ਰੋਟੀ ਉਹਨੂੰ ਪਲੈਟਰ ਤੇ ਦਿੱਤੀ ਗਈ ਹੈ, ਐਂਡ ਹੀ couldn't even literally read from the teleprompter, like ਸਾਰੀ ਸਪੀਚਸ ਲਿਖੀਆਂ ਹੋਈਆਂ, everything is there, he couldn't even read from the teleprompter, the most basic thing। and of course once again the way that he came off, like ਲੋਕਾਂ ਨੂੰ ਲੱਗਦਾ ਸੀ ਕਿ ਇਹ ਰੋਬੋਟ ਹੈ, ਇਹਨੂੰ ਨਾ ਪਸੀਨਾ ਕਿਉਂ ਆ ਰਿਹਾ, ਇਹ ਆਪਣੇ ਬੂਟਾਂ ਦੇ ਵਿੱਚ 3 ਇੰਚ 4 ਇੰਚ ਦੀ ਫੇਕ ਹੀਲ ਕਿਉਂ ਪਾ ਕੇ ਆਪਣੀ ਲੰਬਾਈ ਨੂੰ ਵਧਾਉਣ ਦੀ ਕੋਸ਼ਿਸ਼ ਕਰੇ। I mean silly stuff। ਤੂਰ ਸਾਹਿਬ, ਕੀ ਤੁਹਾਨੂੰ ਲੱਗਦਾ ਹੈ ਇਸ ਕੈਂਪੇਨ ਤੋਂ ਬਾਅਦ ਡਿਸੈਂਟਿਸ ਦਾ ਪੋਲਿਟਿਕਸ ਦੇ ਵਿੱਚ ਕਿਸ ਤਰ੍ਹਾਂ ਦਾ ਫਿਊਚਰ ਹੋਏਗਾ? I mean we just heard in one of the reporting the stories today that Trump ਨੇ ਕਿਹਾ ਹੈ that I don't think he's going to get a cabinet seat, ਭਾਵੇਂ ਉਹ endorse ਕਰ ਰਿਹਾ Trump ਨੂੰ, but it doesn't seem like he has much of a future if Donald Trump goes all the way. Well, don't be surprised. He actually may be thinking of challenging Rick Scott for the U.S. Senate seat. Wow. Florida. Okay. And if he wins, because Rick Scott is not popular either in Florida. But Florida, which Ron DeSantis still has some ground. Yes. Okay. So if he becomes a senator, okay, this is interesting calculations. Let us say that Joe Biden becomes the president, Trump is not a president, Ron DeSantis cannot run again, ਦੂਜੀ ਵਾਰ ਉਹਦੀਆਂ ਦੋਨੋਂ ਟਰਮ ਖਤਮ ਹੋ ਗਈਆਂ, he challenges Rick Scott, ਔਰ ਇਸ ਵੇਲੇ unless he screws up ਜਿੱਦਾਂ ਇਹਨੇ ਹੁਣ screw up ਕੀਤਾ, he can win Florida Senate seat against Rick Scott. And if he does that, then he will be coming in challenging the new Democratic candidate with a new Republican candidate. A sitting senator will carry more weightage than anybody else. Commentator ਲਗਾਤਾਰ ਤੁਸੀਂ JUS networks ਦੇ ਅੰਦਰ, and then of course ਤੁਹਾਡਾ show ਸਾਡੇ sister network ਤੇ JUS Hindi mainstream every Tuesday. I don't want to give any spoilers, but you have a very special guest coming tomorrow. So ਮੈਂ ਸਾਰੇ viewers ਨੂੰ ਦੱਸਣਾ ਚਾਹੁੰਦੀ ਹਾਂ ਜ਼ਰੂਰ ਉਹ ਕੱਲ ਸ਼ਾਮੀ 6 ਵਜੇ ਤੁਹਾਡੇ ਨਾਲ live ਜੁੜਨ to see who this awesome guest is. Very important stuff. It's going to be historic for us and JUS Punjabi at the same time. I couldn't agree more. So very exciting stuff. Once again, JUS Hindi te mainstream show tuhada hega. So Tur Sahab, we discussed DeSantis' giant fail jithe tak eh campaign sigi. I mean, there's some opinion articles jo keh rahe that was this the worst presidential campaign of all time, but besides that, let's talk about New Hampshire and this historical moment jithe ek immigrant female Donald Trump de khilaf khadi hui hai as the only remaining challenger for the Republican presidential nomination. High level thoughts? Well, sab to pehla ta ye hai bhai, let's not forget, and some people are already calling her a brown, okay? Yeah. And I'm talking about elected officials. Trump already gave her different names, but interestingly, ਜਦੋਂ Trump ਕੱਲ ਦੀ ਮੇਰਾ ਖਿਆਲ ਗੱਲ ਹੈ ਜਦ ਬੋਲ ਰਿਹਾ ਸੀਗਾ, he confused her with Nancy Pelosi. I know. You it know, was so it is. I know. So
ਇੱਕ ਬੰਦਾ ਜਿਹੜਾ ਕਹਿੰਦਾ ਆ ਭਈ ਇੰਟੈਲੈਕਚੁਅਲੀ ਆਈ ਐਮ ਸੋ ਕੈਪੇਬਲ, ਮੇਰੇ ਜਿਹੜੇ ਉਹ ਸਕੋਰ ਹੈਗੇ ਆ on I'm the best and everything. He cannot literally for that all that have 1.5 minute, maybe 2 minute speech. He could not differentiate that he's talking about Nikki or Nancy Pelosi. Okay, so Nikki immediately jumped on that. And even Biden's people put a tweet out about that. They're like, we don't agree with Nikki Haley on much, but we do agree that she's not Nancy Pelosi. Like, of course. But at the same time, I still believe that ultimately the candidate is going to be Donald Trump. Okay? Because ਸਾਨੂੰ ਇੱਕ ਚੀਜ਼ ਨਹੀਂ ਭੁੱਲਣੀ ਚਾਹੀਦੀ, ਮੈਂ ਆਪਣੇ ਸ਼ੋਅ ਦੇ ਉੱਤੇ ਬਾਰ-ਬਾਰ ਇਹ ਚੀਜ਼ ਡਿਸਕਸ ਕਰਦਾ ਹੁੰਦਾ ਹਾਂ ਕਿ ਅਮਰੀਕਨ ਇਲੈਕਸ਼ਨ ਦੇ ਵਿੱਚ it is not just what Americans want. There are other countries in the world, they actually manipulate directly or indirectly. ਤਾਂ ਹੁਣ ਸਾਡੇ ਕੋਲ ਤਾਂ AI ਆ ਗਈ ਆ, 2016-17 ਦੇ ਵਿੱਚ ਤਾਂ we did not have AI, but still they were able to play a spoiler. ਤੇ ਹੁਣ 2024 ਦੇ ਵਿੱਚ even if right now let us assume that Trump ਜਿੱਤਦਾ, Trump is not going to win because he is a better candidate or a good candidate. Trump ने Republican primary भी इस करके जितनी है क्योंकि some of the Republican congressional members, they are compromised with the other governments. Wow. Or I don't want to go into those dirty details, but you understand what compromise means when it comes down to that. Okay? Of course. Or a statement है जेडी a Republican sitting, a very well respected senior Republican ने देती है. Or this is what he said. So when we always talked about okay, Trump is compromised somewhere, so now you can see the connection that how other candidates, other congressional leaders, why they are falling in line, because they may be compromised also. Hun hunda ki ya, again my thought, ke when you see out of a group ke he is going to get the nomination, knowing Trump's behavior, knowing him, they don't want to fall on the wrong side of that guy. Because they know if he becomes the president, he will use every tool at his disposal, to do harass, kick out, or blackmail. Yeah. And that is the scenario which we are looking at. ਜਿੱਥੋਂ ਤੱਕ ਜਿਹੜਾ ਹੈਗਾ ਆ ਜਦ ਆਪਾਂ ਗੱਲ ਕਰਦੇ ਆ ਨਾ ਵੀ ਕੈਂਪੇਨ ਦੇਖੋ ਜੀ ਕਿੱਥੇ ਨੂੰ ਥੱਲੇ ਨੂੰ ਇੰਨਾ ਕੁਝ ਗਿਆ ਹੈਗਾ, ਇਦੋਂ ਥੱਲੇ ਐਕਸਪੈਕਟ ਨਹੀਂ ਕਰ ਸਕਦੇ. When Trump originally ran, nobody thought ਕਿ ਜੀ American democracy will go so low. Yeah. ਅੱਜ ਦੀ ਡੇਟ ਦੇ ਵਿੱਚ it's even lower than that. So where we will end up, I really, even though personally I'm not a fan of Nikki Haley, but I still want her to succeed. Yeah, I really do. So, not because she is brown, not because she is other issues, but Trump may end up becoming, which he has claimed, a dictator, which we don't want. We don't need. I mean, ਕਹਿੰਦੇ ਨਾ ਕਿ ਅਗਰ ਕੋਈ ਤੁਹਾਨੂੰ ਖੁੱਲੇ ਤੌਰ ਤੇ ਆਪਣੀ ਸੱਚੀਅਤ ਦੱਸਦਾ ਹੈ ਤੇ ਉਹਨਾਂ ਨੂੰ ਮੰਨਣਾ ਚਾਹੀਦਾ ਹੈ. Trump has openly many times said ਕਿ ਮੈਂ ਕਿਸ ਤਰ੍ਹਾਂ ਭਾਵੇਂ law enforcement ਹੋਏ, ਭਾਵੇਂ Department of Justice ਹੋਏ, ਭਾਵੇਂ Constitution ਹੋਏ, ਆਪਣੇ personal benefit ਲਈ ਇਨ ਚੀਜ਼ਾਂ ਨੂੰ ਮਰੋੜ ਤੋੜ ਕੇ use ਕਰਾਂਗਾ. He's used lines from Hitler speeches. So, ਇਹੋ ਜਿਹੀ ਚੀਜ਼ਾਂ ਨੂੰ disregard ਨਹੀਂ ਕਰਨਾ ਚਾਹੀਦਾ. Tur Sahab, you said something really interesting. ਮੈਂ ਤੇ quickly ਥੋੜਾ ਜਿਹਾ ਹੋਰ highlight ਕਰਨਾ ਚਾਹੁੰਦੀ ਹਾਂ. ਤੁਸੀਂ ਕਿਹਾ ਸੀ that there's congressional members, Congress members, men and women right now, ਜੋ ਕਿ ਸ਼ਾਇਦ compromised ਹੋ ਸਕਦੇ ਆ, right? I want to discuss this a little bit more. ਸਾਨੂੰ feedback ਆਇਆ ਸੀ ਕਿ ਉਹ ਤੁਸੀਂ ਇੱਕ ਤਰਫੀ ਗੱਲ ਕਰਦੇ ਹੋ, ਤੁਸੀਂ ਡੈਮੋਕ੍ਰੈਟਸ ਦੀ ਬੁਰਾਈ ਦੀ ਨਹੀਂ ਗੱਲ ਕਰਦੇ, ਸਿਰਫ ਰਿਪਬਲਿਕਨਸ ਦੀ ਗੱਲ ਕਰਦੇ ਹੋ. ਸੋ ਲੈਟਸ ਲੇ ਇਟ ਆਊਟ ਔਨ ਦ ਓਪਨ, ਰਾਈਟ? ਅਸੀਂ ਜਦੋਂ ਕੰਪਰੋਮਾਈਜ਼ਡ ਮੈਂਬਰਸ ਆਫ ਗਵਰਨਮੈਂਟ ਦੀ ਗੱਲ ਕਰਦੇ ਹਾਂ, ਲੈਟਸ ਟੇਕ ਦ ਐਗਜ਼ਾਮਪਲ ਆਫ
Senator Bob Menendez, Democrat from New Jersey. ਦਰਸ਼ਕਾਂ ਲਈ ਮੈਂ ਇੱਕ ਵਾਰੀ ਫਿਰ ਦੱਸ ਦਵਾਂ, Democrat from New Jersey. Huge scandal. ਅਸੀਂ ਇਹਨੂੰ ਲਗਾਤਾਰ ਕਵਰ ਕੀਤਾ ਹੈ. How he was essentially, like you said, compromised by the Egyptian and Qatari governments. ਉਹਨਾਂ ਨੇ Senator Menendez ਨੂੰ ਕਿੰਨੀ bribes ਦਿੱਤੀਆਂ. I mean, ਖੁੱਲੇ ਤੌਰ ਤੇ ਸੋਨੇ ਦੀ bars, gold bricks, ਗੱਡੀਆਂ, vacations, ਤੋਹਫੇ, you name it, all of the above. So Egypt could have more favorable concessions in the Senate Foreign Relations Committee. And ਇਹੋ ਜਿਹੀ ਚੀਜ਼ਾਂ ਨੂੰ ਲੈ ਕੇ you're saying the same is true of Congress, ਜਿਸ ਤਰ੍ਹਾਂ ਅਸੀਂ Senate ਦੇ ਵਿੱਚ Bob Menendez ਰਾਹੀਂ ਦੇਖਿਆ ਸੀ, except this time it's directly going to impact not one person's pocketbook, but the entire American election in 2024. I mean, this is really crazy stuff, right? Because jo kuch extreme members of Congress hai, and once again I'm saying dono sides te ho exist karde hai, but ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਹੈ, ਉਹ ਤਾਂ ਕੋਸ਼ਿਸ਼ ਵੀ ਨਹੀਂ ਕਰ ਰਹੇ ਆਪ ਦੀ ਐਕਸਟ੍ਰੀਮਿਜ਼ਮ ਨੂੰ ਛੁਪਾਉਣ ਦੀ. ਖੁੱਲੇ ਤੌਰ ਤੇ ਇਹ ਚੀਜ਼ਾਂ ਡਿਸਕਸ ਹੋ ਰਹੀਆਂ ਕਿ ਕਿਉਂ ਸਾਨੂੰ ਰਸ਼ੀਆ ਨੂੰ ਸਪੋਰਟ ਕਰਨਾ ਚਾਹੀਦਾ ਹੈ, ਕਿਉਂ ਸਾਨੂੰ ਜੋ ਆਪਣੀ ਟ੍ਰੀਟੀਜ਼ ਹੈਗੀਆਂ ਬਾਕੀ ਵੈਸਟਰਨ ਡੈਮੋਕ੍ਰੈਟਿਕ ਮੁਲਕਾਂ ਦੇ ਨਾਲ ਉਹਨਾਂ ਤੋਂ ਪਿੱਛੇ ਹਟਣਾ ਚਾਹੀਦਾ ਹੈ. These statements are being made regularly by extreme members of Congress in the Republican Party. And ਉਹ ਤੁਹਾਨੂੰ ਵਾਅਦਾ ਕਰ ਰਹੇ ਹੈ ਕਿ ਸਾਨੂੰ ਅਗਰ ਤੁਸੀਂ ਹੋਰ ਪਾਵਰ ਦੇਵੋਗੇ ਅਸੀਂ ਇਨ ਚੀਜ਼ਾਂ ਨੂੰ ਹੋਰ ਅੱਗੇ ਵਧਾ ਕੇ ਕਰਾਂਗੇ. And essentially saying, who cares about democracy? ਤੂਰ ਸਾਹਿਬ, ਇਸ ਸਿਨੈਰੀਓ ਦੇ ਵਿੱਚ, and I hate to put so much, ਜਿੱਦਾਂ ਕਹਿੰਦੇ ਨਾ, ਬੋਝ ਜੋ ਨਿਊ ਹੈਂਪਸ਼ਰ ਦੇ ਵੋਟਰਸ ਹੈਗੇ, ਬਟ ਉਹਨਾਂ ਦਾ ਕਿੰਨਾ ਕੁ ਇੰਪੋਰਟੈਂਟ ਰੋਲ ਹੈ, especially when we look at the numbers, because ਨਿਊ ਹੈਂਪਸ਼ਰ ਕਾਫੀ ਯੂਨੀਕ ਸਟੇਟ ਹੈ ਇਸ ਪੱਖੋਂ. ਨਿਊ ਹੈਂਪਸ਼ਰ ਦੇ ਵੋਟਰਸ ਲਗਭਗ ਇਸ ਵੇਲੇ 40% ਵੋਟਰਸ ਰਜਿਸਟਰਡ ਇੰਡੀਪੈਂਡੈਂਟ ਆਪਣੇ ਆਪ ਨੂੰ ਕਾਲ ਕਰਦੇ ਹੈ, ਐਂਡ ਸਿਰਫ ਤਾਂ ਸਿਰਫ 30% ਰਜਿਸਟਰਡ ਵੋਟਰਸ ਰਿਪਬਲਿਕਨ ਤੌਰ ਤੇ ਰਜਿਸਟਰਡ ਹਨ ਇਸ ਪ੍ਰਾਇਮਰੀ ਦੇ ਵਿੱਚ ਜੋ ਕਿ ਕੱਲ੍ਹ ਹੋਣ ਜਾ ਰਹੀ ਹੈ. ਭਾਵੇਂ ਤੁਸੀਂ ਡੈਮੋਕ੍ਰੈਟ ਹੋ, ਇੰਡੀਪੈਂਡੈਂਟ ਹੋ, ਰਿਪਬਲਿਕਨ ਹੋ, ਤੁਸੀਂ ਵੋਟ ਕਰ ਸਕਦੇ ਹੋ. How much do you think Nikki Haley will pull independent and potentially democratic votes ਕੱਲ੍ਹ ਦੀ ਪ੍ਰਾਇਮਰੀ ਦੇ ਵਿੱਚ? ਕਿ ਸਾਨੂੰ ਪਤਾ ਹੈ ਜੋ ਤਾਂ ਰਿਪਬਲਿਕਨਸ ਹਨ ਉਹਨਾਂ ਨੇ ਅਸੀਂ ਐਕਸਪੈਕਟ ਕਰ ਸਕਦੇ ਹਾਂ ਪੂਰੇ ਤੌਰ ਤੇ, barring a small majority, they're going to vote for Trump. But what about the independents and potentially the Democrats in New Hampshire? Well, before I answer that question, I just want to throw in this number. Iowa ਦੀ ਜਿਹੜੀ ਪ੍ਰਾਇਮਰੀ ਹੋਈ ਆ, ਠੀਕ ਹੈ ਜੀ, only 14% of the registered Republicans voted for that. Yeah. And Trump got 7% of that. So we are talking about 7% of registered Republicans, which means they are already, let us say, 50-50, right? So out of the 50-50, so it means he got only 3.5%. Yeah, very true. Right? New Hampshire has always been unique. Remember Bill Clinton, the comeback kid? That's where he got that title from. Wow. So New Hampshire could be a really interesting state depending on, how the things go for Nikki Haley. Even if she does not win New Hampshire, if she comes close to Trump, that can actually, shake the apple cart. It may not be enough to shake the apple cart, but it definitely will. Or J. Nikki Haley, she hangs around long enough for Super Tuesday and everything. I think in convention, it's going to be very interesting to see what kind of concessions she may ask before she endorses Trump. I mean, it's so crazy to think, and once again, ਅਸੀਂ compare ਜ਼ਿਆਦਾ ਨਹੀਂ ਕਰਨਾ ਚਾਹੁੰਦੇ, but I must say this, ਆਇਓਵਾ ਦੇ ਵਿੱਚ ਅਸੀਂ ਪਿਛਲੇ ਹਫਤੇ ਵੀ ਦਰਸ਼ਕਾਂ ਦੇ ਨਾਲ ਬਹਿ ਕੇ ਇਹਦੇ ਬਾਰੇ ਗੱਲ ਕੀਤੀ ਸੀ ਕਿ ਇੰਨੀ ਠੰਡ ਸੀ on the day that people were supposed to go and caucus, combined with the fact that ਜੋ caucusing ਦਾ process ਹੈਗਾ, it is complicated, it's not as simple ਤੁਸੀਂ ਜਾ ਕੇ ਵੋਟ ਪਾ ਕੇ ਆ ਜਾਓ. It affected voter turnout. However, ਕੱਲ੍ਹ ਦੇ election ਦੇ ਵਿੱਚ ਜੋ ਨਿਊ ਹੈਂਪਸ਼ਰ ਦਾ ਸੈਕਟਰੀ ਆਫ ਸਟੇਟ ਹੈਗਾ, ਉਹ ਆਲਰੇਡੀ ਪ੍ਰੈਡਿਕਟ ਕਰ ਰਿਹਾ ਕਿ ਰੈਕਰਡ ਟਰਨਆਊਟ ਹੋਏਗਾ. ਸੋ ਕਿਤੇ ਨਾ ਕਿਤੇ ਇੱਕ ਉਮੀਦ ਹੈਗੀ, ਨਾ ਕਿ ਸਿਰਫ ਜੋ ਮੇਨ ਸਟ੍ਰੀਮ ਜਾਂ ਟ੍ਰੈਡੀਸ਼ਨਲ ਰਿਪਬਲਿਕਨਸ,
prior to Trump Republicans ਹੈਗੇ ਉਹਨਾਂ ਦੇ ਮਨ ਦੇ ਵਿੱਚ ਉਮੀਦ ਹੈ ਕਿ ਨਿੱਕੀ ਹੇਲੀ ਵਧੀਆ ਪਰਫਾਰਮ ਕਰੇਗੀ but even some Democrats who want to see ਕਿ ਇਸ ਪਾਰਟੀ ਦੇ ਵਿੱਚ ਹਲੇ ਵੀ ਇਹੋ ਜਿਹੇ ਵੋਟਰਸ ਹਨ ਜੋ ਕਿ ਟਰੰਪ ਨੂੰ ਛੱਡ ਕੇ ਅੱਗੇ ਵਧਣਾ ਚਾਹੁੰਦੇ ਹੈ right but you're right no doubt about it No doubt about it. I agree with you. ਕਿਉਂਕਿ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਨਾ ਵੀ ਸਾਨੂੰ ਲੋਕੀ ਕਹਿੰਦੇ ਜੀ ਅਸੀਂ ਰਿਪਬਲਿਕਨ ਦੀ ਗੱਲ ਕਰੀਏ it's not that. ਮੈਂ ਵੀ ਮੈਨੇਟੇਜ ਦੇ ਖਿਲਾਫ ਆਪਣਾ ਸ਼ੋਅ ਕੀਤਾ ਸੀਗਾ I mentioned that you know we try to keep the balance. It doesn't matter ਕਿ ਜਿਹੜੇ ਦੇਖਦੇ ਹੈਗੇ ਆ ਨਾ they may see it from their own biased angle. ਪਰ as far as ਤੁਸੀਂ ਤੇ ਮੈਂ ਜਾਂ ਹੋਰ ਵੀ ਅਸੀਂ ਜਿਹੜੇ ਸ਼ੋਅ ਕਰਦੇ ਹੈਗੇ ਆ ਈਵਨ ਹਰਜੋਤ we try to keep it in the middle let the people decide ਅਸੀਂ ਆਪਣਾ ਜਜਮੈਂਟ ਹੈ ਜਿਹੜੀ ਆਪਣੀ ਓਪੀਨੀਅਨ ਅਸੀਂ we are not thropping our opinion on anybody ਪਰ ਘੱਟੋ ਘੱਟ ਅਸੀਂ ਜਦ ਉਹ ਸਟੈਟਿਸਟਿਕਲੀ ਜਾਂ ਸਟੱਡੀ ਕਰਦੇ ਦੇਖਦੇ ਹੈਗੇ then we put up the information I mean ਨਿਊ ਹੈਂਪਸ਼ਾਇਰ ਦੇ going back ਜਿਹੜਾ ਤੁਸੀਂ ਕਹਿੰਦੇ ਹੈਗੇ ਉਹ ਜਿਹੜੀ ਟਰਨ ਆਊਟ ਆ if it is going to be a record turnout, it will be good for Nikki Haley. Yeah. It definitely will be good for Nikki Haley. That's like one of the age-old sayings, right? ਕਿ ਅਮਰੀਕਾ ਦੇ ਵਿੱਚ ਦੋ ਪਾਰਟੀਆਂ ਹੈਗੀਆਂ ਇੱਕ ਪਾਰਟੀ ਹਮੇਸ਼ਾ ਕੋਸ਼ਿਸ਼ ਕਰਦੀ ਹੈ ਕਿ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਲੋਕੀ ਵੋਟ ਕਰਨ ਕਜ਼ ਉਹਨਾਂ ਨੂੰ ਫਾਇਦਾ ਹੋਏਗਾ ਦੂਜੀ ਪਾਰਟੀ ਕੋਸ਼ਿਸ਼ ਕਰਦੀ ਹੈ ਕਿ ਜਿੰਨੇ ਘੱਟ ਤੋਂ ਘੱਟ ਲੋਕੀ ਵੋਟ ਕਰਨ ਉਹਨਾਂ ਨੂੰ ਫਾਇਦਾ ਹੋਏਗਾ but today we're seeing both of those dynamics in one party ਜਿੱਥੇ ਤੱਕ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀ ਕੰਸਰਨ ਹੈਗੀ so closing thoughts ਕੱਲ੍ਹ ਦੀ ਰੇਸ ਨੂੰ ਲੈ ਕੇ I mean polls ਸਾਨੂੰ ਦੱਸਦੇ ਆ ਕਿ ਕਿਸ ਤਰ੍ਹਾਂ ਇਹ ਰੇਸ ਟਰਨ ਆਊਟ ਹੋਏਗੀ but I still want to know ਕਿ ਤੁਹਾਡੀ ਕੀ prediction ਹੈਗੀ once again it's like forecasting the weather but you know I want to know what you think about tomorrow. Well again even though I still believe that Trump has a chance to take New Hampshire but if Nikki Haley comes up front with the independent voters it will be a surprise but not shock to me. To begin with. Okay? Number one. Number two, New Hampshire ਜਿਹੜਾ ਹੈਗਾ ਆ ਨਾ 2020 ਦੇ election ਦੇ ਵਿੱਚ Joe Biden won by the biggest margin. So that also shows ਕਿ New Hampshire how much respect they had for Trump. Even though Trump lost New Hampshire in 2016, right now he is leading in there. In New Hampshire or ਉਹਦਾ I think one of the reason is ਕਿ ਜਿਹੜਾ ਨਾ COVID ਤੋਂ ਬਾਅਦ all this inflation and these border crossing ਉਹ ਜਿਹੜਾ ਨਾ ਸਾਰਾ ਜਿਹੜਾ depict ਕੀਤਾ ਜਾ ਰਿਹਾ ਪਈ ਜੇ ਅਮਰੀਕਾ and on top of that Trump saying ਕਿ ਜੀ ਸਾਡਾ blood ਆ ਜਿਹੜਾ it is being you know ਸਾਡਾ ਖੂਨ ਹੈ ਜਿਹੜਾ ਉਹਨੂੰ ਮਿਕਸ ਕਰਕੇ ਤਾਂ ਇੰਪਿਓਰ ਕੀਤਾ ਜਾ ਰਿਹਾ ਹੈਗਾ ਹੈ ਨਾ ਸੋ ਆਪਣੇ ਲੋਕੀ ਆ ਜਿਹੜੇ ਨਾ when with all due respect to those ਜਿਹੜੇ ਕਿ ਆਪਣੇ Republican registered ਹੈਗੇ ਆ I just wonder how they can actually really support this kind of rhetoric from a guy like that you know ਕਿਉਂਕਿ America New Hampshire has couple of times been a trendsetter for the future of America. And we may see it again. It is definitely ਜਿੱਦਾਂ ਕਹਿੰਦੇ ਨਾ a battle of the generations ਇੱਕ ਪਾਸੇ Nikki Haley representing a new future and ਦੂਜੇ ਪਾਸੇ Trump ਜੋ ਕਿ you know and I'm not exaggerating when I say this ਲੋਕਾਂ ਨੂੰ ਵਾਅਦਾ ਕਰਦਾ ਹੈ ਕਿ ਅਸੀਂ ਅਮਰੀਕਾ ਨੂੰ ਜਿੱਦਾਂ ਅਮਰੀਕਾ 1950s ਵਿੱਚ ਸੀਗਾ ਉਸ ਤਰ੍ਹਾਂ ਫਿਰ ਬਣਾ ਦਾਂਗੇ you know and that's not a good thing but in any case Tur Sahab you know really important stuff ਮੈਂ ਸਾਰੇ ਦਰਸ਼ਕਾਂ ਨੂੰ ਇੱਥੇ urge ਕਰਾਂਗੀ ਕਿ ਉਹ ਜ਼ਰੂਰ ਇਸ ਪ੍ਰਾਇਮਰੀ ਨੂੰ at least follow ਕਰਨ ਅਗਰ ਉਹ ਨਿਊ ਹੈਂਪਸ਼ਾਇਰ ਚ ਰਹਿੰਦੇ ਆ ਇਹਦੇ ਵਿੱਚ ਹਿੱਸਾ ਲੈਣ not only that they should go out and vote number one number two 1950s we were not even allowed to emigrate to United States. It was the Democrats who allowed us. Exactly. Okay? It just popped up in my mind. No, it's important. Let you know,
Let the people know. Thank you so much, Tur Saab. Do join us again Wednesday for a post-primary follow-up episode. And once again, tuhade show de vich kal mainstream on JUS Hindi 6 p.m. Eastern. बहुत ही special guest aan ja rahe, so I insist ke sare viewers ode vich भी tune in karan. We'll talk to you soon, Tur Saab. Take care. Sat Sri Akal. ਅਸੀਂ ਕੱਲ੍ਹ ਵੱਲ ਵੇਖ ਰਹੇ ਹਾਂ ਕੱਲ੍ਹ ਨਿਊ ਹੈਮਸ਼ਰ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਪ੍ਰਾਇਮਰੀ ਰੇਸ ਹੋਣ ਜਾ ਰਹੀ ਹੈ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਲਈ ਐਂਡ ਇਸ ਵਕਤ ਸਿਰਫ ਤਾਂ ਸਿਰਫ 2 ਕੈਂਡੀਡੇਟਸ ਇਸ ਰੇਸ ਦੇ ਵਿੱਚ ਰਹਿ ਗਏ ਹਨ ਡੋਨਾਲਡ ਟਰੰਪ ਵਰਸਸ ਨਿੱਕੀ ਹੇਲੀ ਵੈਰੀ ਐਕਸਾਈਟਿੰਗ ਸਟਫ ਇੱਕ ਕੈਂਡੀਡੇਟ ਡ੍ਰੌਪ ਆਊਟ ਕੀਤਾ ਹੈ ਕੱਲ੍ਹ ਦੀ ਹੀ ਗੱਲ ਹੈ ਸੰਡੇ ਨੂੰ ਰੌਨ ਡਿਸੈਂਟਿਸ ਨੇ ਅਨਾਊਂਸ ਕੀਤਾ ਕਿ ਉਹ ਆਪਣੀ ਕੈਂਪੇਨ ਸਸਪੈਂਡ ਕਰ ਰਿਹਾ ਹੈ ਐਂਡ ਇਟਸ ਲੈਫਟ ਅਸ ਵੰਡਰਿੰਗ ਕਿ ਕੀ ਕੁਛ ਮਿਸ ਸਟੈਪਸ ਰੌਨ ਡਿਸੈਂਟਿਸ ਦੀ ਕੈਂਪੇਨ ਦੇ ਵਿੱਚ ਹੋਏ ਜਿਹਦੇ ਕਰਕੇ ਇੰਨਾ ਵੱਡਾ ਤੁਸੀਂ ਕਹਿ ਲਓ ਫਲੋਪ ਅਸੀਂ ਵਿਟਨੈਸ ਕੀਤਾ ਖਾਸ ਕਰਕੇ ਕਿਉਂਕਿ ਰੌਨ ਡਿਸੈਂਟਿਸ ਦੀ ਇੰਨੀ ਸਟਰੋਂਗ ਪੋਲਿੰਗ ਸੀਗੀ ਇਨੀਸ਼ੀਅਲੀ ਬਟ ਉਸ ਤੋਂ ਪਹਿਲੇ ਆਈ ਵਾਂਟ ਟੂ ਸ਼ੇਅਰ ਅਨਦਰ ਸਟੋਰੀ ਵਿਥ ਯੂ ਅਸੀਂ ਅੱਜ ਦੀ ਡੇਟ ਦੇ ਵਿੱਚ ਜਦੋਂ ਅਮਰੀਕਾ ਦੇ ਸਭ ਤੋਂ ਵੱਡੇ ਪੋਲੀਟੀਕਲ ਇਸ਼ੂਜ਼ ਵੱਲ ਵੇਖਦੇ ਹਾਂ ਨੋ ਡਾਊਟ ਇਕੋਨਮੀ ਅਤੇ ਇਮੀਗ੍ਰੇਸ਼ਨ ਦੋ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਲੈ ਕੇ ਹਰੇਕ ਕੋਈ ਅਮਰੀਕਾ ਦੇ ਵਿੱਚ ਰਹਿਣ ਵਾਲਾ ਜਾਂ ਦੁਖੀ ਹੈ ਜਾਂ ਪਰੇਸ਼ਾਨ ਜਾਂ ਕੰਸਰਨਡ ਐਂਡ ਐਕਸਪੈਕਟ ਕਰਦੇ ਹੈ ਕਿ ਸਾਡੀ ਗਵਰਨਮੈਂਟ ਸਾਡੀ ਸਰਕਾਰ ਅਤੇ ਇਲੈਕਟਿਡਸ ਵੱਲੋਂ ਇਨ ਦੋ ਇਸ਼ੂਜ਼ 'ਤੇ ਮੈਕਸੀਮਮ ਤੋਂ ਮੈਕਸੀਮਮ ਐਕਸ਼ਨ ਲਿੱਤਾ ਜਾਏ ਬਟ ਹਲੇ ਤਾਂ ਲੱਗਦਾ ਹੈ ਖਾਸ ਕਰਕੇ ਜਿੱਥੇ ਤੱਕ ਇਮੀਗ੍ਰੇਸ਼ਨ ਦੀ ਗੱਲ ਹੈ ਕਿ ਮਿਨੀਮਮ ਤੋਂ ਮਿਨੀਮਮ ਐਕਸ਼ਨ ਲਿੱਤਾ ਜਾ ਰਿਹਾ ਹੈ ਬਟ ਗੱਲਾਂ ਵੱਡੀਆਂ ਹੋ ਰਹੀਆਂ ਇਨ ਫੈਕਟ ਜਿੱਥੇ ਸਦਰਨ ਬਾਰਡਰ ਦੀ ਕ੍ਰਾਈਸਿਸ ਦਿਨ ਬਰ ਦਿਨ ਵੱਧ ਰਹੀ ਹੈ ਬਿਨਾਂ ਕਿਸੇ ਹੱਲ ਤੋਂ ਅਸੀਂ ਵੇਖ ਰਹੇ ਹਾਂ ਕਿਸ ਤਰ੍ਹਾਂ ਮਾਈਗ੍ਰੈਂਟਸ ਲੱਖਾਂ ਦੀ ਗਿਣਤੀ ਦੇ ਵਿੱਚ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਆ ਰਹੇ ਹੈ ਅਮਰੀਕਾ ਦੇ ਰਿਸੋਰਸਿਸ ਉੱਤੇ ਸਟ੍ਰੇਨ ਪਾ ਰਹੇ ਹਨ ਅਸੀਂ ਹੁਣ ਇੱਕ ਨਵਾਂ ਤੁਸੀਂ ਕਹਿ ਲਓ ਨੈਰੇਟਿਵ ਵੇਖ ਰਹੇ ਹਾਂ ਖਾਸ ਕਰਕੇ ਕਿ ਕੱਲ੍ਹ ਦੀ ਜੋ ਪ੍ਰਾਇਮਰੀ ਨਿਊ ਹੈਮਸ਼ਰ ਦੇ ਵਿੱਚ ਹੋਣ ਜਾ ਰਹੀ ਹੈ ਕੈਂਡੀਡੇਟਸ ਅਤੇ ਉਹਨਾਂ ਦੇ ਸਪੋਰਟਰਸ ਸਾਰੇ ਨਿਊ ਹੈਮਸ਼ਰ ਦੇ ਵਿੱਚ ਪਹੁੰਚੇ ਹੋਏ ਹਨ ਨਿਊ ਹੈਮਸ਼ਰ ਜੋ ਕਿ ਇੱਕ ਬਾਰਡਰ ਸ਼ੇਅਰ ਕਰਦਾ ਹੈ ਕੈਨੇਡਾ ਦੇ ਨਾਲ ਉੱਥੇ ਇੱਕ ਨਵਾਂ ਇਮੀਗ੍ਰੇਸ਼ਨ ਦਾ ਐਂਗਲ ਉੱਠਿਆ ਹੈ If you look at the headline, you'll see that ਕਿਸ ਤਰ੍ਹਾਂ northern border ਨੂੰ ਹੁਣ secure ਕਰਨ ਦੇ ਲਈ ਆਵਾਜ਼ਾਂ ਉੱਠ ਰਹੀਆਂ ਹਨ and none more loudly speaking on this subject than Nikki Haley. In fact, Nikki Haley ਆਪਣੇ ਕੁਛ in recent ਦਿਨਾਂ ਦੀ press appearances ਦੇ ਵਿੱਚ ਇਹਦੇ ਬਾਰੇ ਜਦੋਂ ਪੁੱਛਿਆ ਗਿਆ ਉਹਨਾਂ ਦਾ comment ਸੀਗਾ I think we do whatever it takes to keep people out. ਇਹ ਨਿੱਕੀ ਹੇਲੀ ਦੇ ਵਰਡਸ ਹਨ ਸੈਟਰਡੇ ਜਦੋਂ ਉਹਨਾਂ ਨੂੰ ਇਸ ਇਸ਼ੂ ਬਾਰੇ ਪੁੱਛਿਆ ਗਿਆ ਕਿ ਕੀ ਉਹ ਇੱਕ ਬਾਰਡਰ ਵਾਲ ਬਣਾਉਣ ਦੀ ਸਪੋਰਟ 'ਚ ਖੜੇ ਹਨ and she said if that's what it takes to keep them out we will do a wall we will do any sort of border patrol that we need to have in fact ਜੋ ਨਿਊ ਹੈਮਸ਼ਰ ਦੇ ਗਵਰਨਰ ਹਨ ਕ੍ਰਿਸ ਸੁਨੂਨੂ ਜੋ ਕਿ ਨਿੱਕੀ ਹੇਲੀ ਨੂੰ ਇੰਡੋਰਸ ਕਰਕੇ ਉਹਨਾਂ ਦੇ ਨਾਲ ਸਟੰਪਿੰਗ ਕਰ ਰਹੇ ਕੈਂਪੇਨ ਰੈਲੀਜ਼ ਇਵੈਂਟਸ ਅਟੈਂਡ ਕਰ ਰਹੇ ਹਨ ਸਟੇਟ ਦੇ ਵਿੱਚ ਉਹਨਾਂ ਨੇ ਆਪ ਕਿਹਾ ਹੈ ਕਿ ਜੋ ਬਾਰਡਰ ਤੋਂ ਨਾਰਦਰਨ ਬਾਰਡਰ ਤੋਂ ਇਲੀਗਲ ਇਮੀਗ੍ਰੇਸ਼ਨ ਹੁੰਦੀ ਹੈ ਉਹ 10 ਗੁਣਾ ਵਧੀ ਹੈ ਪਿਛਲੇ ਕੁਛ ਸਾਲਾਂ ਦੇ ਵਿੱਚ and that the vast majority of border crossings come from the southern border but the majority of border crossings of folks on the terrorist watch list come from the northern border ਇਹ ਕਹਿੰਦੇ ਹੋਏ ਗਵਰਨਰ ਸਨੂਨੂ ਨੇ ਇਹ ਜ਼ਿਕਰ ਕੀਤਾ ਹੈ ਕਿ ਭਾਵੇਂ ਗਿਣਤੀ ਲੋਕਾਂ ਦੀ ਵੱਡੀ southern border ਤੋਂ ਆ ਰਹੀ ਹੈ ਲੇਕਿਨ ਜੋ ਜ਼ਿਆਦਾ dangerous individuals ਹਨ ਜਿਨ੍ਹਾਂ ਨੂੰ terrorist watch list ਤੇ ਰੱਖਿਆ ਗਿਆ ਉਹ northern border ਤੋਂ ਕ੍ਰਾਸ ਕਰਦੇ ਹੈ ਐਂਡ ਆਫ ਕੋਰਸ ਸਾਨੂੰ ਆਪਣੀ ਕਮਿਊਨਿਟੀ 'ਚ ਪਤਾ ਹੈ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦੀ ਲੀਨੀਅੰਸੀਜ਼ ਕਰਕੇ ਕਿੰਨਾ ਈਜ਼ੀ ਹੈ ਕੈਨੇਡਾ ਦੇ ਵਿੱਚ ਪਹੁੰਚਣਾ ਐਂਡ ਉੱਥੋਂ ਫਿਰ ਤੁਸੀਂ ਅਗਰ ਥੱਲੇ ਨੂੰ ਆਉਂਦੇ ਹੋ ਇਟਸ ਅ ਮਚ ਈਜ਼ੀਅਰ ਪ੍ਰੋਸੈਸ ਦੈਨ ਗੋਇੰਗ ਮੈਕਸੀਕੋ ਅਪ ਸੋ ਇਸ ਏਰੀਆ ਨੂੰ ਲੈ ਕੇ ਕਾਫੀ ਕਨਵਰਸੇਸ਼ਨਸ ਅਸੀਂ ਸੁਣ ਰਹੇ ਹਾਂ ਕੰਸੀਡਰਿੰਗ ਦੈਟ ਇਟਸ ਇਨ ਨਿਊ ਹੈਮਸ਼ਰ ਇਹ ਪ੍ਰਾਇਮਰੀ ਜੋ ਹੋ ਰਹੀ ਹੈ But moving on to Ron DeSantis and ਉਹਦੀ ਲੜਾਈ ਮਿੱਕੀ ਮਾਊਸ ਦੇ ਨਾਲ This is a very interesting story. ਅਸੀਂ ਪਹਿਲੇ ਤੁਹਾਡੇ ਨਾਲ ਇਹ ਸਟੋਰੀ ਸ਼ੇਅਰ ਕਰ ਚੁੱਕੇ ਹਾਂ ਬਟ ਅੱਜ ਇਹ ਹੋਰ ਵੀ ਰੈਲੇਵੈਂਟ ਲੱਗਦੀ ਹੈ ਸਾਨੂੰ ਕੰਸੀਡਰਿੰਗ ਕਿ ਰੌਨ ਡਿਸੈਂਟਿਸ ਦਾ ਜੋ ਇਹ ਕੈਂਪੇਨ ਅਤੇ ਕੈਂਪੇਨ ਐਗਜ਼ਿਟ ਸੀਗਾ ਕਿੰਨਾ ਵੱਡਾ ਫਲॉप I mean the whole thing right across the board ਲੋਕੀ ਮੰਨਦੇ ਹੈ ਕਿ ਰੌਨ ਡਿਸੈਂਟਿਸ ਕੋਲ ਸੱਚੀ ਪੱਕੀ ਪਕਾਈ ਰੋਟੀ ਥਾਲੀ ਦਿੱਤੀ ਸੀ ਪਲੈਟਰ ਉਹਨੂੰ ਦਿੱਤਾ ਸੀ ਇਸ ਨੋਮੀਨੇਸ਼ਨ ਦਾ ਬਟ ਸਭ ਤੋਂ ਵੱਡੀ ਜੋ ਫੋਰਸ ਇੱਕ
ਬ੍ਰਿਕ ਵਾਲ ਦੀ ਤਰ੍ਹਾਂ ਰੌਨ ਡਿਸੈਂਟਿਸ ਦੀ ਕੈਂਪੇਨ ਜਿਹਦੇ ਵਿੱਚ ਜਾ ਕੇ ਕ੍ਰੈਸ਼ ਕੀਤੀ, that was Donald Trump, ਐਂਡ ਉਸ ਦੀਵਾਰ ਨੂੰ ਨਾ ਰੌਨ ਡਿਸੈਂਟਿਸ ਪਾਰ ਕਰ ਪਾਇਆ, ਨਾ ਉਹਦੇ ਨਾਲ ਕੋਈ ਵੀ ਤੁਸੀਂ ਕਹਿ ਲਓ engagement, ਕੋਈ contest ਲੜ ਪਾਇਆ. I mean, it was never a contest between Ron DeSantis and Donald Trump. Part of that has to do with his fight with Walt Disney, जो Disney brand, Disney parks, जो कि ਫਲੋਰੀਡਾ ਦੇ ਵਿੱਚ ਇੰਨੇ ਵੱਡੇ ਲੈਵਲ 'ਤੇ ਆਪਰੇਟ ਕਰਦੇ ਹੈ. ਅਗਰ ਮੈਂ ਤੁਹਾਨੂੰ ਕੁਛ ਨੰਬਰਸ ਦੱਸਾਂ, ਲਗਭਗ 263,000 ਲੋਕਾਂ ਨੂੰ ਇੰਪਲੋਏ ਕਰਦਾ ਹੈ ਡਿਜ਼ਨੀ, both indirect as well as directly through their theme parks in Florida. ਸਿਰਫ ਤਾਂ ਸਿਰਫ 2022 ਦਾ ਅਗਰ ਅਸੀਂ ਰੈਵਨਿਊ ਵੇਖੀਏ, ਡਿਜ਼ਨੀ ਨੇ 2022 ਦੇ ਵਿੱਚ 40 ਬਿਲੀਅਨ, 40 ਬਿਲੀਅਨ with a B ਡਾਲਰਸ ਦਾ economic impact ਫਲੋਰੀਡਾ ਸਟੇਟ ਦੇ ਵਿੱਚ ਲੈ ਕੇ ਆਏ. ਇਸ ਕੰਪਨੀ ਕਰਕੇ ਹੋਇਆ ਸੀ. once again, $40 billion of revenue in the state of Florida. and 2022 ਦੇ ਇਲੈਕਸ਼ਨ ਤੋਂ ਬਾਅਦ ਰੌਨ ਡਿਸੈਂਟਿਸ ਇਸ ਕੰਪਨੀ ਨੂੰ ਅਟੈਕ ਕਰ ਰਿਹਾ ਹੈ ਬਿਕਾਜ਼ ਉਹ ਬੇਸਿਕਲੀ LGBTQ ਜੋ ਗੇ ਰਾਈਟਸ ਹੁੰਦੇ ਹੈ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਖੜੇ ਹੋਏ ਅਗੇਂਸਟ ਰੌਨ ਡਿਸੈਂਟਿਸ's ਪੈਰੈਂਟਲ ਰਾਈਟਸ ਐਂਡ ਐਜੂਕੇਸ਼ਨ ਐਕਟ. ਸੋ ਇਹ ਵੀ ਇੱਕ 2022 ਦਾ ਇੱਕ ਲੈਜਿਸਲੇਸ਼ਨ ਸੀਗੀ ਜੋ ਰੌਨ ਡਿਸੈਂਟਿਸ ਨੇ ਗਵਰਨਰ ਹੋਣ ਦੇ ਨਾਤੇ ਸਟੇਟ ਦੇ ਵਿੱਚ ਪਾਸ ਕੀਤੀ. ਉਹਦੇ ਸਿਰ ਤੇ ਉੱਤੇ ਰੀ-ਇਲੈਕਸ਼ਨ ਕੈਂਪੇਨ ਰਨ ਕੀਤੀ ਕਿ ਕਿਸ ਤਰ੍ਹਾਂ ਉਹਦਾ ਇੱਕ ਨਿਕਨੇਮ ਉਸ ਬਿੱਲ ਦਾ ਬਣ ਗਿਆ ਸੀ ਡੋਂਟ ਸੇ ਗੇ, ਕਿ ਕਲਾਸਰੂਮਸ ਦੇ ਵਿੱਚ ਇਹ ਲਫ਼ਜ਼ ਕਹਿਣਾ ਵੀ ਗੈਰ ਕਾਨੂੰਨੀ ਹੋਣਾ ਚਾਹੀਦਾ. ਐਂਡ ਆਫ ਕੋਰਸ ਐਜ਼ ਯੂ ਕੈਨ ਇਮੈਜਿਨ ਇਸ ਬਿੱਲ ਦੇ ਖਿਲਾਫ ਕਿੰਨੇ advocates, supporters, LGBTQ rights ਦੇ ਲੋਕੀ ਖੜੇ ਹੋਏ ਹਨ ਕਿ ਇਹ ਜੋ ਰੌਨ ਡਿਸੈਂਟਿਸ ਦਾ ਬਿੱਲ ਹੈ ਇਹ ਬੇਸਿਕਲੀ ਹੋਮੋਸੈਕਸ਼ੁਅਲਿਟੀ ਨੂੰ ਇਲੀਗਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਸਟਾਰਟਿੰਗ ਵਿਦ ਦ ਸਕੂਲਸ. ਐਂਡ ਜੋ ਕੁਛ ਅਗਵਾਈ ਦੇ ਵਿੱਚ ਲੋਕੀ ਸੀ ਉਹਨਾਂ ਦੇ ਨਾਲ ਡਿਜ਼ਨੀ ਕੰਪਨੀ ਵੀ ਖੜੀ ਹੋਈ ਬਿਕਾਜ਼ ਆਫ ਦੇਅਰ ਪਬਲਿਕ ਇਮੇਜ. ਇਸ ਲੜਾਈ ਨੂੰ ਅਸੀਂ 2022 ਤੋਂ 2023 ਦੇ ਵਿੱਚ ਚੱਲਦੇ ਹੋਏ ਵੇਖਿਆ. ਐਂਡ ਇਟਸ ਫਨੀ ਬਿਕਾਜ਼ ਯੂ ਵੁੱਡ ਥਿੰਕ ਕਿ ਜੋ ਰੌਨ ਡਿਸੈਂਟਿਸ ਦੀ ਇੱਕ ਯੂਨੀਕ ਬ੍ਰਾਂਡ ਆਫ ਕੰਸਰਵੇਟਿਜ਼ਮ ਹੈਗੀ, ਕਾਫੀ ਲੜਾਕੂ ਕੰਸਰਵੇਟਿਜ਼ਮ, ਕਨਫਰੰਟੇਸ਼ਨਲ ਕੰਸਰਵੇਟਿਜ਼ਮ, ਉਸ ਚੀਜ਼ ਦੇ ਵਿੱਚ ਇਹੋ ਜਿਹੀ ਲੜਾਈ ਬਿਲਕੁਲ ਪਰਫੈਕਟਲੀ ਫਿੱਟ ਕਰਦੀ ਹੈ. ਐਂਡ ਲੋਕਾਂ ਨੂੰ ਇਹ ਚੀਜ਼ ਸ਼ਾਇਦ ਖਾਸ ਕਰਕੇ ਜੋ ਰਿਪਬਲਿਕਨ ਸਪੋਰਟਰਸ ਹਨ ਜੋ ਕਿ ਐਂਟੀ LGBTQ ਰਾਈਟਸ ਲਈ ਅਗਵਾਈ ਕਰਦੇ ਹਨ, ਉਹਨਾਂ ਲਈ ਇਹ ਚੀਜ਼ ਬਹੁਤ ਵਧੀਆ ਹੋਏਗੀ. ਬਟ ਰੀਅਲੀ ਇਟ ਐਂਡ ਅਪ backfiring massively because Disney, besides championing LGBTQ rights, have a huge economic role to play in Florida. and ਇਹ ਲੜਾਈ ਲੜਨ ਤੋਂ ਬਾਅਦ ਕਾਫੀ ਤੁਸੀਂ ਕਹਿ ਲਓ ਨੈਗੇਟਿਵ ਪ੍ਰੈਸ economic ਤੌਰ ਤੇ ਰੌਨ ਡਿਸੈਂਟਿਸ ਨੇ ਵੇਖੀ. and it pretty much corresponded with his presidential nomination campaign. I mean, ਇਹ ਦੋਨੋਂ ਚੀਜ਼ਾਂ side by side ਹੋ ਰਹੀਆਂ ਸੀ. A lot of reporting has said ਕਿ ਉਸ ਲੜਾਈ, ਇਹ ਜੋ ਡਿਜ਼ਨੀ ਦੇ ਨਾਲ ਲੜਾਈ ਰੌਨ ਡਿਸੈਂਟਿਸ ਨੇ ਛੇੜੀ, ਇਹਦੇ ਵਿੱਚ ਲੋਕਾਂ ਨੂੰ ਇੱਕ ਰੀਅਲ ਲਾਈਫ ਐਗਜ਼ਾਮਪਲ ਵੇਖਣ ਨੂੰ ਮਿਲਿਆ ਕਿ ਕਿਸ ਤਰ੍ਹਾਂ ਰੌਨ ਡਿਸੈਂਟਿਸ confrontations ਵੱਡੇ players ਦੇ ਨਾਲ handle ਕਰਦਾ ਹੈ. and the result was that he doesn't handle them well, that ਉਹ ਵਧੀਆ ਨਹੀਂ negotiate ਕਰ ਸਕਦਾ, business interest ਨੂੰ ਨਹੀਂ protect ਕਰ ਸਕਦਾ, as well as civil liberties ਉੱਤੇ attack ਕਰਨ ਦੇ ਵਿੱਚ ਮਾਹਿਰ ਹੈ. so you know, once again, if we look at Ron DeSantis's exit from the race, it seems ਕਿ ਜਿਸ individual ਨੂੰ ਇੰਨਾ ਕੁਛ ਇੰਨੀ opportunity ਦਿੱਤੀ ਹੋਏ ਉਹਨਾਂ ਦਾ ਇਸ ਤਰ੍ਹਾਂ ਉਸ opportunity ਨੂੰ ਗਵਾਣਾ, that's the saddest thing. But once again, you win and you lose some, and ਇਸ race ਦੇ ਵਿੱਚ Ron DeSantis has lost some. But once again, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਸਾਡਾ ਅਤੇ ਪੂਰੇ ਮੁਲਕ ਦਾ ਫੋਕਸ ਹੁਣ ਛੋਟੇ ਜਿਹੇ ਨਿਊ ਹੈਂਪਸ਼ਰ ਤੇ ਟਿਕ ਗਿਆ ਹੈ. ਕੱਲ੍ਹ ਦੇ ਪ੍ਰਾਇਮਰੀਜ਼ ਨੂੰ ਲੈ ਕੇ ਸਪੈਸ਼ਲ ਪ੍ਰੋਗਰਾਮਿੰਗ ਅਸੀਂ ਕੱਲ੍ਹ ਅਤੇ ਪਰਸੋਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ. ਜ਼ਰੂਰ ਤੁਸੀਂ ਸਾਡੇ ਨਾਲ ਜੁੜ ਕੇ ਰੇਸ ਦੀ ਸਾਰੀ ਅਪਡੇਟਸ ਪਾ ਸਕਦੇ ਹੋ. ਅੱਜ ਦੇ ਸ਼ੋਅ ਨੂੰ ਲੈ ਕੇ ਸਾਡੇ ਲਈ ਸਾਡੇ ਗੈਸਟ ਦੇ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ. info@jusbroadcasting.com, ashmita@jusbroadcasting.com. I'd love it ਅਗਰ ਤੁਸੀਂ ਆਪਣੀ ਨਿਊ ਹੈਂਪਸ਼ਰ ਪ੍ਰਾਇਮਰੀ ਪ੍ਰੈਡਿਕਸ਼ਨਸ ਮੈਨੂੰ ਈਮੇਲ ਕਰਨਾ ਚਾਹੁੰਦੇ ਹੋ. I would love to hear from you. and ਕੋਈ ਵੀ ਹੋਰ ਅਗਰ
ਫੀਡਬੈਕ ਕਮੈਂਟਸ ਕੰਸਰਨਸ ਪਲੀਜ਼ ਸਾਨੂੰ ਲਿਖੋ ਆਪਣੇ ਖਿਆਲ ਸਾਡੇ ਨਾਲ ਸ਼ੇਅਰ ਕਰੋ ਐਂਡ ਮੈਂ ਜ਼ਰੂਰ ਇਹਨਾਂ ਨੂੰ ਸ਼ੋਜ਼ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਕਰਾਂਗੀ ਸੋ ਲਾਈਕ ਆਈ ਸੈਡ ਆਈ ਲਵ ਹੀਅਰਿੰਗ ਫਰਮ ਯੂ ਬਟ ਹੁਣ ਸਾਨੂੰ ਵੀ ਦਿਓ ਇਜਾਜ਼ਤ ਸਤਿ ਸ੍ਰੀ ਅਕਾਲ